नमस्कार जी, एक बार फिर तो सामने हाजिर है गया। अज साडा टॉपिक सीगा गैप, गैप वाले स्टूडेंट की करन, किदा गैप वाले स्टूडेंट भी बाहर जा सकते हैं, गैप की हैगा वा, गैप किदा जस्टिफाई हुंदा वा। जदों भी किसी की पढ़ाई दे विच गैप है, पढ़ाई छड्डिया होया तुहानू टाइम हो चुका वा, पढ़ाई छड्डिया होया तुहानू टाइम हो गया, तुसी जॉब करदे पे जे, तुसी फेल हो गए, तुसी कोई ट्यूशन पढ़ा रहे हो, तुहाडे सरकमस्टांसिस नहीं सीगे, तुसी अपनी पढ़ाई कंप्लीट नहीं कर पाए, बट तुहाडे कोल उहदे कोई एविडेंस हैगे आ, इदां दीआं चीजां दे नाल तुसी गैप पूरा कर सकदे हो। हर कंट्री गैप नूं अलग तरीके नाल कंसीडर करदी है। जदों असीं आस्ट्रेलिया की गल करदे हां, आस्ट्रेलिया, न्यूजीलैंड, कैनेडा, यूके, इन्हां कंट्रीआं दे विच गैप नूं बहुत महत्ता दित्ती जांदी है। जदों असीं यूएस और कैनेडा की गल करदे हां, जिथे गैप नूं वेलकम किया जाता है। अज जदों तुसीं अमरीका की किसी भी यूनीवर्सिटी दे विच वीजा अपलाई करदे हो, पहला देखते हैं तुहाडा कोई गैप हैगा वा। जेकर तुसी मास्टर दे विच दाखला लेना, तुहाडा गैप होना जरूरी है। जब तक तुसी कोई जॉब नहीं कीती, तुसी एमबीए वास्ते एलिजिबल नहीं हैगे। अज अमरीका की कोई भी यूनीवर्सिटी तुहानू एमबीए च दाखला नहीं दिंदी जब तक तुसी कोई प्रैक्टिकल वर्क एक्सपीरियंस नहीं हैगा। जदों किसी बच्चे का गैप हुंदा वा, वह बच्चा इस करके परेशान हुंदा वा कि नहीं मेरा गैप है, मेरा वीजा नहीं लगना। यह चीजा आस्ट्रेलिया तक सीमित हैगियां, इंग्लैंड तक सीमित है, काफी हद तक न्यूजीलैंड भी गैप वाले बच्चों नूं नहीं लैंदा, बट जदों अमरीका की गल करते हैं वक्री तरह के इत्थे रूल है। गैप जिहदा भी स्टूडेंट का हैगा वा, उहदे गैप दे जे उहदे कोल एविडेंस हैगी आ, उहदे लई स्ट्रेंथ बनती है। असीं अक्सर देखिया वा जिहड़े बच्चों के गैप नहीं हैगे उहनां दे अक्सर वीजे रिफ्यूज हो जाते हैं, जिन्हां दे दो दो चार चार साल के गैप है, इदां दे स्टूडेंट दे वीजे भी लग जाते हैं। जदों तुहाडा गैप हैगा, लैट सपोज तुसीं प्लस टू करके कितने छे महीने हो गए, तुहानू साल हो गया, कितने नौकरी करते पे, उस नौकरी के दौरान जो तुहाडा जॉब प्रोफाइल है, तुसीं उहदे नाल रिलेटिड स्टडी लैनी है अगे, तां तुहाडा गैप पूरा हुंदा। तुसीं प्लस टू करके या तुसीं बैचलर करके एक बैंक दे विच नौकरी करदे पे जे, बैंकिंग सैक्टर च जे, या इंश्योरेंस कंपनी च, या किसी कार डीलरशिप ते सेल्समैन का काम करदे हो, तुसीं मैनेजमेंट की पढ़ाई सीखने वास्ते जा सकते हो, तुसीं फर्दर अगे एजुकेशन लई जा सकते हो। पढ़ाई की कोई उम्र नहीं हुंदी। जेकर तुहानू पढ़ाई छड्डिया 10 साल भी हो गए, 10 साल तो रेगूलर बिजनेस करदे जे, तुसी बिजनेस स्टडी वास्ते अगे जा सकते हो। किसी भी तरह का कोई भी काम करदे, एक होटल दे विच काम करदे हो, होटल मैनेजमेंट का कोर्स किया, तुसी अगे मास्टर्स लई जा सकते जे, कोई भी जगह ते तुहानू मना नहीं किया जाता। आ डिपेंड करता तुसी केड़ी कंट्री च अपलाई कर रहे हो, उस कंट्री दे विच की रूल रेगूलेशन हैगे आ। अज जे तुसी आस्ट्रेलिया का केस अपलाई करते हो, ज्यादातर वीजे रिफ्यूज हुंदे आ गैप नूं लैके, जिन्हां दे गैप है अंबैसी उन्हां स्टूडेंट नूं माड़ा समझदी है। ਜਦੋਂ ਤੁਸੀਂ ਅਮਰੀਕਾ ਦੇ ਵਿੱਚ ਅਪਲਾਈ ਕਰਦੇ ਹੋ, ਤੁਹਾਡਾ ਗੈਪ ਹੁੰਦਾ ਔਰ ਗੈਪ ਦੇ ਦੌਰਾਨ ਤੁਸੀਂ ਨੌਕਰੀ ਕੀਤੀ ਹੁੰਦੀ ਜਾਂ ਬਿਜ਼ਨਸ ਕੀਤਾ ਹੁੰਦਾ, ਉਹ ਤੁਹਾਡੀ ਸਟਰੈਂਥ ਬਣਦੀ ਹੈ, ਜਿਹਦੇ ਨਾਲ ਪ੍ਰੂਵ ਹੁੰਦਾ ਕਿ ਤੁਸੀਂ ਇੱਕ ਜੈਨੂਅਨ ਸਟੂਡੈਂਟ ਹੈਗੇ ਹੋ, ਤਾਂ ਤੁਹਾਡੇ ਵੀਜ਼ੇ ਦੇ ਚਾਂਸ ਵੱਧ ਜਾਂਦੇ ਆ। ਤੁਸੀਂ ਅੱਜ ਐਮਬੀਏ ਦੇ ਵਿੱਚ ਦਾਖਲਾ ਲੈਣਾ, ਐਮਬੀਏ ਇੱਕ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਹੈ ਜੋ ਕਿ ਅਕੈਡਮਿਕ ਕੁਆਲੀਫਿਕੇਸ਼ਨ ਨਹੀਂ ਹੈਗੀ। ਲੋਕ ਐਮਬੀਏ ਸਾਲ ਦੇ ਵਿੱਚ ਵੀ ਕੰਪਲੀਟ ਕਰਦੇ ਆ, ਲੋਕ ਐਮਬੀਏ 4 ਸਾਲ ਦੇ ਵਿੱਚ ਵੀ ਕੰਪਲੀਟ ਕਰਦੇ ਆ। ਐਮਬੀਏ ਦੇ ਦੌਰਾਨ ਜਦੋਂ ਤੁਸੀਂ ਮਾਸਟਰਸ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਚ ਦਾਖਲਾ ਲੈਣਾ ਵਾ, ਜੇਕਰ ਤੁਹਾਡੀ ਪੜ੍ਹਾਈ ਦੇ ਵਿੱਚ ਗੈਪ ਨਹੀਂ ਹੈਗਾ ਤਾਂ ਤੁਹਾਨੂੰ ਦਾਖਲਾ ਨਹੀਂ ਮਿਲਣਾ। ਤੁਸੀਂ ਯੂਐਸ ਦੇ ਵਿੱਚੋਂ ਐਮਬੀਏ ਕਰਨਾ ਚਾਹੁੰਦੇ ਜੇ, ਤੁਹਾਡੇ ਕੋਲ ਕੋਈ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ, ਤੁਸੀਂ ਕਿਤੇ ਸਾਲ 2 ਸਾਲ ਕੰਮ ਕੀਤਾ ਹੈਗਾ ਵਾ, ਤਾਂ ਤੁਹਾਨੂੰ ਐਮਬੀਏ 'ਚ ਦਾਖਲਾ ਮਿਲਣਾ ਵਾ, ਕਿਉਂਕਿ ਉਹ ਇੱਕ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਹੈ। ਉਸ ਬੱਚੇ ਨੂੰ ਸਮਝ ਲੱਗ ਸਕਦੀ ਹੈ ਜਿਹਨੇ ਕਦੀ ਕੋਈ ਕੰਮ ਕੀਤਾ ਵਾ, ਜਿਹਨੇ ਪ੍ਰੈਕਟੀਕਲ ਜਿਹਨੂੰ ਨੌਲੇਜ ਹੈਗੀ ਹੈ, ਉਸ ਬੰਦੇ ਵਾਸਤੇ ਕੁਆਲੀਫਿਕੇਸ਼ਨ ਬਣੀ ਹੈ, ਨਾ ਕਿ ਅਕੈਡਮਿਕ ਕੁਆਲੀਫਿਕੇਸ਼ਨ ਹੈਗੀ ਹੈ। ਤੁਸੀਂ ਬੈਚਲਰ ਤੋਂ ਬਾਅਦ ਮਾਸਟਰਸ ਕੋਈ ਵੀ ਕਰ ਸਕਦੇ ਹੋ, ਬਟ ਤੁਸੀਂ ਇੱਕ ਬੈਚਲਰ ਤੋਂ ਬਾਅਦ ਕਦੀ ਵੀ ਐਮਬੀਏ ਨਹੀਂ ਕਰ ਸਕਦੇ। ਐਮਬੀਏ ਕਰਨ ਵਾਸਤੇ ਤੁਹਾਡੇ ਕੋਲ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ, ਤੁਹਾਡੇ ਕੋਲ ਮੈਨੇਜਮੈਂਟ ਦੇ ਸਕਿੱਲ ਹੋਣੇ ਚਾਹੀਦੇ ਹੈ, ਤਾਂ ਹੀ ਤੁਹਾਨੂੰ ਉਹਦੇ ਵਿੱਚ ਦਾਖਲਾ ਮਿਲਦਾ। ਅਗੇਨ ਆਪਣੀ ਗੱਲ ਤੇ ਆਉਣਾ, ਛੋਟੀਆਂ ਛੋਟੀਆਂ ਚੀਜ਼ਾਂ, ਅਸੀਂ ਬੜੇ ਵੀਜ਼ੇ ਲਏ ਆ ਨਿਊਜ਼ੀਲੈਂਡ ਦੇ ਲਾਸਟ ਈਅਰ, ਬੱਚੇ ਨੇ 4 ਸਾਲ ਤੋਂ ਕੁਛ ਨਹੀਂ ਕੀਤਾ, ਬੱਚਾ 4 ਸਾਲ ਤੋਂ ਵਾਹੀ ਕਰਦਾ ਵਾ, ਖੇਤਾਂ ਦੇ ਵਿੱਚ ਕੰਮ ਕਰਦਾ, ਅਸੀਂ ਉਹਦਾ ਹਾਰਟੀਕਲਚਰ ਦਾ ਕੋਰਸ ਲੈ ਲਿਆ। ਬੱਚਾ ਹਾਰਟੀਕਲਚਰ ਲਈ ਜਾ ਰਿਹਾ ਵਾ, ਹਾਰਟੀਕਲਚਰ ਦਾ ਹੀ ਉਹਦਾ ਕੰਮ ਹੈ, ਖੇਤੀਬਾੜੀ ਦੇ ਵਿੱਚ ਉਹ ਕੰਮ ਕੀਤਾ ਉਹਨੇ, ਅੱਜ ਤੱਕ ਪਰਿਵਾਰ ਉਹਦਾ ਖੇਤੀਬਾੜੀ ਕਰਦਾ। ਜਦੋਂ ਖੇਤੀਬਾੜੀ ਕਰਨ ਜਾਂਦਾ, ਵੀਜ਼ਾ ਅਫਸਰ ਨੂੰ ਵੀ ਸਮਝ ਲੱਗਦੀ ਹੈ ਕਿ ਇਹ ਬੱਚਾ ਜੈਨੂਅਨ ਹੈ, ਇੱਦਾਂ ਦੇ ਸਟੂਡੈਂਟ ਨੂੰ ਵੀਜ਼ਾ ਦਿੱਤਾ ਜਾਂਦਾ। ਤੁਸੀਂ ਗੈਪ ਦੇ ਦੌਰਾਨ ਬੱਚਿਆਂ ਨੂੰ ਪੜ੍ਹਾਇਆ ਵਾ, ਇੱਕ ਲੜਕੀ ਦੀ ਮੈਰਿਜ ਹੋ ਗਈ, ਮੈਰਿਜ ਤੋਂ ਬਾਅਦ ਉਹਦੇ ਕੋਲ ਟਾਈਮ ਘੱਟ ਸੀਗਾ, ਉਹ ਡੇਲੀ 4 ਘੰਟੇ ਸਕੂਲ 'ਚ ਪੜ੍ਹਾਉਂਦੀ ਹੈ, ਉਹਨੇ ਬੀ ਐਡ ਕੀਤੀ ਹੈ, ਉਹ ਕਿ ਐਮ ਐਡ ਵਾਸਤੇ ਜਾ ਸਕਦੀ ਹੈ। ਤੁਸੀਂ ਪਿਛਲੇ 4 ਸਾਲ 5 ਸਾਲ ਤੋਂ ਆਪਣੇ ਫਾਦਰ ਮਦਰ ਦਾ ਬਿਜ਼ਨਸ ਸੰਭਾਲਦੇ ਪਏ ਹੋ, ਤੁਸੀਂ ਬਿਜ਼ਨਸ ਸਟੱਡੀਜ਼ ਵਾਸਤੇ ਜਾ ਸਕਦੇ ਹੋ। ਕਦੀ ਵੀ ਗੈਪ ਕਰਕੇ ਵੀਜ਼ਾ ਉਦੋਂ ਰਿਫਿਊਜ਼ ਹੁੰਦਾ ਵਾ ਜਦੋਂ ਤੁਹਾਡੇ ਕੋਲ ਐਵੀਡੈਂਸ ਨਹੀਂ ਹੁੰਦੇ, ਜਦੋਂ ਤੁਸੀਂ ਫਰਜ਼ੀ ਤਰੀਕੇ ਨਾਲ ਉਹਨੂੰ ਗੈਪ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹੋ। ਗੈਪ ਦੇ ਦੌਰਾਨ ਜੋ ਤੁਸੀਂ ਕੀਤਾ ਉਹ ਆਪਣਾ ਸਟੇਟਮੈਂਟ ਆਫ ਪਰਪਸ ਦੇ ਵਿੱਚ ਲਿਖ ਕੇ ਦਿਓ,
ਅੰਬੈਸੀ ਨੂੰ ਇੰਟਰਵਿਊ ਦੇ ਦੌਰਾਨ ਉਹ ਸਾਰੀਆਂ ਚੀਜ਼ਾਂ ਦੱਸੋ। ਜਦੋਂ ਤੁਸੀਂ ਗੈਪ ਨੂੰ ਜਸਟੀਫਾਈ ਕਰਦੇ ਹੋ ਤੁਹਾਡੇ ਵੀਜ਼ਾ ਦੇ ਚਾਂਸ ਵੱਧਦੇ ਆ, ਜਦੋਂ ਤੁਸੀਂ ਫਰਜ਼ੀ ਤਰੀਕੇ ਨਾਲ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਜਿੱਥੇ ਤੁਸੀਂ ਕੰਮ ਕੀਤਾ ਹੀ ਨਹੀਂ ਤੁਸੀਂ ਉੱਥੋਂ ਲੈਟਰ ਪੈਡ ਤੇ ਲਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਵੀਜ਼ਾ ਨਹੀਂ ਲੱਗਦਾ। ਜਦੋਂ ਵੀ ਕੋਈ ਵੀ ਪੇਰੈਂਟਸ ਜਾਂ ਕੋਈ ਵੀ ਬੱਚਾ ਜਿਹਦੇ ਪੇਰੈਂਟਸ ਦਾ ਬਿਜ਼ਨਸ ਹੈਗਾ, ਉਹ ਕਾਫੀ ਹੱਦ ਤੱਕ ਆਪਣੇ ਫੈਮਿਲੀ ਬਿਜ਼ਨਸ ਦੇ ਵਿੱਚ ਇਨਵੋਲਵ ਹੁੰਦਾ, ਉਹਨੂੰ ਪਤਾ ਹੁੰਦਾ ਵਾ ਕੀ ਬਾਇੰਗ ਸੈਲਿੰਗ ਹੈਗੀ ਆ, ਕੀ ਸਾਡਾ ਮਾਰਜਨ ਹੈਗਾ, ਉਹਦੇ ਡੈਡ ਮਦਰ ਫਾਦਰ ਕੀ ਕੰਮ ਕਰਦੇ ਸਾਰਾ ਦਿਨ। ਤੁਸੀਂ ਉਹਨਾਂ ਚੀਜ਼ਾਂ ਦੀ ਹੀ ਰਿਸਰਚ ਕਰੋ। ਤੁਸੀਂ ਇੱਕ ਪਰਿਵਾਰ ਨੂੰ ਬਿਲੋਂਗ ਕਰਦੇ ਹੋ ਜਿਹੜਾ ਕਿਤਾ ਹੀ ਬਿਜ਼ਨਸ ਹੈਗਾ, ਔਰ ਤੁਸੀਂ ਅੱਗੇ ਬਿਜ਼ਨਸ ਸਟੱਡੀ ਲਈ ਚੱਲੇ ਹੋ, ਏਦਾਂ ਦੇ ਸਟੂਡੈਂਟ ਨੂੰ ਅੰਬੈਸੀ ਕਦੀ ਵੀ ਵੀਜ਼ਾ ਰਿਫਿਊਜ਼ ਨਹੀਂ ਕਰਦੀ। ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਸੀਂ ਖੇਤਾਂ ਦਾ ਕੰਮ ਕਰਦੇ ਜੇ ਤੁਹਾਡਾ ਵਾਈ ਦਾ ਕਾਰੋਬਾਰ ਹੈ ਔਰ ਤੁਸੀਂ ਬਿਜ਼ਨਸ ਦਾ ਕੋਰਸ ਲੈ ਲਿਆ। ਜੇਕਰ ਤੁਹਾਡਾ ਵਾਈ ਦਾ ਕਾਰੋਬਾਰ ਹੈ ਖੇਤੀਬਾੜੀ ਕਰਦੇ, ਤੁਸੀਂ ਡੇਅਰੀ ਫਾਰਮਿੰਗ ਦਾ ਕੋਰਸ ਲੈ ਸਕਦੇ ਹੋ, ਤੁਸੀਂ ਹਾਰਟੀਕਲਚਰ ਲੈ ਸਕਦੇ ਜੇ, ਐਗਰੀਕਲਚਰ ਲੈ ਸਕਦੇ ਜੇ, ਜੇ ਤੁਸੀਂ ਹੋਟਲ ਮੈਨੇਜਮੈਂਟ ਲੈਂਦੇ ਜੇ ਔਰ ਤੁਹਾਡਾ ਉਸ ਹੋਟਲ ਮੈਨੇਜਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਫਿਰ ਤੁਹਾਡਾ ਵੀਜ਼ਾ ਰਿਫਿਊਜ਼ ਹੋਣਾ ਵਾ। ਗੈਪ ਉਹ ਟਾਈਮ ਹੈ ਜਿਹਨੂੰ ਤੁਸੀਂ ਐਕਸਪਲੇਨ ਨਹੀਂ ਕਰ ਸਕਦੇ। ਤੁਸੀਂ ਵਿਹਲੇ ਰਹੇ ਹੋ, ਤੁਹਾਡਾ ਵੀਜ਼ਾ ਨਹੀਂ ਲੱਗਣਾ। ਕਿਸੇ ਵੀ ਜਗ੍ਹਾ ਤੇ ਇਨਵੋਲਵ ਰਹੇ ਹੋ, ਕੋਈ ਕੰਮ ਕੀਤਾ ਉਹਦਾ ਐਵੀਡੈਂਸ ਨਹੀਂ ਵੀ ਹੈਗਾ, ਨੌਲੇਜ ਹੈਗੀ ਹੈ, ਇੰਟਰਵਿਊ ਦੇ ਦੌਰਾਨ ਸਾਰੀਆਂ ਚੀਜ਼ਾਂ ਦੱਸ ਸਕਦੇ ਹੋ, ਪਰੂਫ ਲਿਆ ਕੇ ਦੇ ਸਕਦੇ ਹੋ, ਤਾਂ ਵੀ ਲੱਜੀ ਪੈ ਲੈ ਗਏ ਹੋ। ਜ਼ਿਆਦਾ ਜਾਣਕਾਰੀ ਲਈ ਹੋਰ ਕੋਈ ਵੀ ਤੁਹਾਡੇ ਕੋਲ ਕੁਐਸਚਨ ਹੈਗਾ, ਕੋਈ ਕੰਸਰਨ ਹੈਗਾ, ਤੁਸੀਂ ਮੈਸੇਜ ਭੇਜਦੇ ਪਏ ਹੋ, ਮੈਂ ਗੱਲ ਕਰ ਰਿਹਾ ਤੁਹਾਡੇ ਨਾਲ, ਮੈਂ ਨਹੀਂ ਸਾਰੇ ਮੈਸੇਜ ਪੜ੍ਹ ਪਾ ਰਿਹਾ। ਮੈਂ ਜਿੱਦਾਂ ਹੀ ਖਤਮ ਹੁੰਦੀ ਹੈ ਮੇਰੀ ਲਾਈਵ ਪ੍ਰੋਗਰਾਮ, ਮੈਂ ਸਾਰੇ ਸਵਾਲਾਂ ਦੇ ਤੁਹਾਨੂੰ ਹੁਣੇ ਜਵਾਬ ਦਿਆਂਗਾ। ਕੱਲ ਕੀ ਟੌਪਿਕ ਰੱਖਿਆ ਜਾਏ ਇਹ ਤੁਸੀਂ ਹੁਣ ਮੈਨੂੰ ਦੱਸ ਦਿਓ, ਕੀ ਸੁਣਨਾ ਚਾਹੁੰਦੇ ਜੇ ਉਹਦੇ ਨਾਲ ਰਿਲੇਟਿਡ, ਮੈਂ ਜੋ ਮੇਰੇ ਕੋਲ ਨੌਲੇਜ ਹੈਗੀ ਉਹ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗਾ। ਐਤਵਾਰ ਦਾ ਸਾਡਾ ਸੈਮੀਨਾਰ ਹੈ ਯੂਪੀ ਦੇ ਵਿੱਚ, ਮੈਂ ਚਲੇ ਜਾਣਾ ਹੋਰ ਘੰਟੇ ਤੱਕ। ਐਤਵਾਰ ਜਿੰਨੇ ਵੀ ਮੈਨੂੰ ਮਿਲਣਾ ਹੋਵੇ, ਜਿਹੜੇ ਵੀ ਲੋਕ ਯੂਪੀ ਚ ਰਹਿੰਦੇ ਨੇ, ਉੱਤਰਾਖੰਡ ਦੇ ਵਿੱਚ ਰੁਦਰਪੁਰ ਦੇ ਵਿੱਚ ਸਾਡਾ ਸੈਮੀਨਾਰ ਸੰਡੇ ਸਵੇਰੇ 10 ਤੋਂ ਸ਼ਾਮੀ 4 ਵਜੇ ਤੱਕ, ਉੱਥੇ ਹੋਟਲ ਸੋਫਤੀ ਔਰ ਕੋਂਟੀਨੈਂਟਲ ਚ ਤੁਸੀਂ ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਜੇ। ਅਗੇਨ ਮੰਡੇ ਤੁਸੀਂ ਆਉਣਾ ਚਾਹੋ, ਮੰਡੇ ਜਲੰਧਰ ਆ ਸਕਦੇ ਜੇ, ਚੰਡੀਗੜ੍ਹ ਵੀ ਦਫ਼ਤਰ ਹੈ ਸਾਡਾ, ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਹਾਂ, ਦਿੱਲੀ ਚ ਵੀ ਸਾਡਾ ਕਾਰੋਬਾਰ ਕਰਦੇ ਹਾਂ, ਸਾਰੀਆਂ ਜਗ੍ਹਾ ਦੇ ਉੱਤੇ ਸਾਰੀਆਂ ਸਰਵਿਸਿਜ਼ ਅਵੇਲੇਬਲ ਹੈ। ਰੈਜ਼ੋਲੂਸ਼ਨ ਲਿਆ ਗਿਆ ਵਾ, ਕੇਸ ਉਹ ਫੜਨਾ ਜਿਹਦਾ ਵੀਜ਼ਾ ਲੱਗਣਾ, ਤੁਹਾਡਾ ਵੀਜ਼ਾ ਨਹੀਂ ਲੱਗਣਾ, ਅਸੀਂ ਤੁਹਾਡਾ ਕੇਸ ਨਹੀਂ ਫੜਨਾ, ਅਸੀਂ ਸਿਰਫ ਔਰ ਸਿਰਫ ਕੁਆਲਿਟੀ ਐਪਲੀਕੇਸ਼ਨ ਫੜਾਂਗੇ। ਅਸੀਂ ਜੇ ਤੁਹਾਡਾ ਕੇਸ ਨਹੀਂ ਹੋ ਸਕਦਾ ਤੁਹਾਨੂੰ ਦੱਸ ਦਾਂਗੇ, ਬੈਂਡ ਘੱਟ ਹੈ ਨਹੀਂ ਹੋਣਾ। ਅੱਜ ਟੌਪ ਐਜੂਕੇਸ਼ਨ ਨੂੰ ਪ੍ਰਮੋਟ ਕਰਦੇ ਪਏ ਹਾਂ, 6-6.5 ਬੈਂਡ ਦੇ ਨਾਲ ਦਾਖਲਾ ਹੋਣਾ ਵਾ, ਘੱਟ ਬੈਂਡ ਤੇ ਜਾਣਾ ਚਾਹੁੰਦੇ ਜੇ, ਇੰਗਲਿਸ਼ ਪੜ੍ਹਨੀ ਪਏਗੀ ਪਹਿਲਾਂ, ਜਿਹਦੇ ਵੀਜ਼ੇ ਦੇ ਚਾਂਸ ਬਹੁਤ ਘੱਟ ਹੈਗੇ ਆ। ਜ਼ਿਆਦਾ ਜਾਣਕਾਰੀ ਲਈ ਇੱਕ ਵਾਰੀ ਵਿਜ਼ਿਟ ਕਰ ਲਓ ਸਾਡੇ ਕੋਲ, ਅਪੁਆਇੰਟਮੈਂਟ ਬਣਾ ਕੇ ਆ ਜਾਓ, ਫੇਸਬੁੱਕ ਦੇ ਉੱਤੇ ਲਿੰਕ ਪਏ ਆ, ਅਪੁਆਇੰਟਮੈਂਟ ਆਨਲਾਈਨ ਚੁੱਕ ਕੇ ਬਣਾ ਕੇ ਆ ਸਕਦੇ ਜੇ। ਗੈਪ ਦੀ ਅੱਜ ਗੱਲ ਹੋਈ ਹੈ, ਗੈਪ ਪੂਰਾ ਹੋ ਸਕਦਾ ਜੇਕਰ ਤੁਹਾਡੇ ਕੋਲ ਕੰਮ ਦੇ ਕੋਈ ਸੋਰਸ ਹੈਗੇ ਆ, ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਨਹੀਂ ਵੀ ਹੈਗੇ, ਤੁਸੀਂ ਕੰਮ ਕੀਤਾ, ਤੁਹਾਡੇ ਕੋਲ ਨੌਲੇਜ ਹੈਗੀ ਹੈ, ਤੁਸੀਂ ਲਿਖ ਕੇ ਦੇ ਸਕਦੇ ਜੇ, ਫਰਜ਼ੀ ਤਰੀਕੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ, ਦਾਖਲਾ ਨਹੀਂ ਹੋਣਾ। ਆਸਟ੍ਰੇਲੀਆ ਅੰਬੈਸੀ ਅੱਜ ਗੈਪ ਵਾਲੇ ਬੱਚੇ ਨਹੀਂ ਲੈਂਦੀ, ਗੈਪ ਉਹਦਾ ਪੂਰਾ ਹੁੰਦਾ ਵਾ ਆਸਟ੍ਰੇਲੀਆ 'ਚ, ਜਿਹੜੇ ਬੱਚੇ ਦੀ ਤਨਖਾਹ ਜੇ ਉਹ ਜੋਬ ਕਰਦਾ, ਜੇ ਉਹਦੀ ਸੈਲਰੀ ਉਹਦੇ ਬੈਂਕ ਦੇ ਵਿੱਚ ਟ੍ਰਾਂਸਫਰ ਹੋਈ ਹੈ, ਜੇਕਰ ਉਹਦਾ TDS ਕੱਟਿਆ ਵਾ, ਜੇਕਰ ਉਹਦਾ PF ਕੱਟਿਆ ਹੋਇਆ ਵਾ, ਤਾਂ ਆਸਟ੍ਰੇਲੀਆ ਦੇ ਵਿੱਚ ਉਸ ਗੈਪ ਨੂੰ ਮੰਨ ਲਿੱਤਾ ਜਾਂਦਾ। ਨਿਊਜ਼ੀਲੈਂਡ ਅੰਬੈਸੀ 1-2 ਸਾਲ ਦੇ ਗੈਪ ਤਾਂ ਕੁਛ ਨਹੀਂ ਕਹਿੰਦੀ, ਜੇ ਉਹ ਗੈਪ ਸਾਰਾ ਜੈਨੂਅਨ ਹੈਗਾ ਵਾ, ਤੁਹਾਡੇ ਕੋਲ ਜੋ ਵੀ ਕੀਤਾ ਵਾ ਤੁਸੀਂ ਸਾਰੇ ਉਹਦੇ ਪਰੂਫ ਦੇ ਸਕਦੇ ਜੇ, ਉਹਨਾਂ ਨੇ ਇੰਟਰਵਿਊ ਦੀ ਕਾਲ ਕਰ ਲੈਣੀ, ਇੰਟਰਵਿਊ 'ਚ ਉਹਨਾਂ ਨੂੰ ਪਤਾ ਲੱਗ ਜਾਣਾ ਤੁਸੀਂ ਝੂਠ ਬੋਲਦੇ ਜੇ ਸੱਚ ਬੋਲਦੇ ਜੇ। ਕੈਨੇਡਾ ਦੀ ਗੱਲ ਕਰੀਏ ਤਾਂ 12 ਮਹੀਨੇ ਦਾ ਗੈਪ ਚੱਲਦਾ ਪਿਆ ਵਾ, 12 ਮਹੀਨੇ ਤੋਂ ਵੱਧ ਦਾ ਗੈਪ ਅਪਲਾਈ ਕਰਾਂਗੇ, ਫਿਰ ਸਾਨੂੰ ਮਾਸਟਰ ਡਿਗਰੀ ਲਈ ਅਪਲਾਈ ਕਰਨਾ ਪਏਗਾ। ਜੇ ਮਾਸਟਰਸ ਲਈ ਜਾਣਾ ਚਾਹੁੰਦੇ ਹੋ ਤਾਂ 5 ਸਾਲ ਤੱਕ ਦਾ ਗੈਪ ਵੀ ਕੈਨੇਡਾ ਦੇ ਵਿੱਚ ਚੱਲ ਜਾਂਦਾ, ਬਟ ਅਗੇਨ ਮਾਸਟਰ ਜਾਣ ਵਾਸਤੇ GRE ਕਰਨੀ ਪਏਗੀ, GMAT ਕਰਨਾ ਪਏਗਾ, ਚੰਗੀ ਪਰਸੈਂਟੇਜ ਦੇ ਨਾਲ ਅਪਲਾਈ ਹੋਏਗਾ। ਇੱਕ ਚੰਗੀ ਪਰਸੈਂਟੇਜ 70% ਮੰਨੀ ਜਾਂਦੀ ਹੈ, ਇੱਕ ਆਇਲਸ ਦੇ ਚੰਗੇ ਸਕੋਰ 6.5 ਬੈਂਡ ਮੰਨੇ ਜਾਂਦੇ ਆ। ਤੁਹਾਡੇ ਕੋਲ ਜੋ ਵੀ ਰੈਲੇਵੈਂਟ ਐਕਸਪੀਰੀਅੰਸ ਹੈਗਾ ਸਾਰੀਆਂ ਚੀਜ਼ਾਂ ਦੇ ਨਾਲ ਲੈ ਕੇ ਸਾਡੇ ਕਿਸੇ ਵੀ ਦਫ਼ਤਰ ਜਾ ਕੇ ਸਾਰੀ ਜਾਣਕਾਰੀ ਲੈ ਸਕਦੇ ਜੇ। ਕੱਲ੍ਹ ਦਾ ਕੀ ਟੌਪਿਕ ਰੱਖੀਏ ਤੁਸੀਂ ਮੈਨੂੰ ਦੱਸ ਸਕਦੇ ਜੇ ਟੈਕਸਟ ਦੇ ਵਿੱਚ, ਉਹਦੇ ਅਕੋਰਡਿੰਗਲੀ ਮੈਂ 1/2 ਘੰਟੇ ਤੱਕ ਅਪਡੇਟ ਕਰਦਾਂਗਾ। ਜੋ ਵੀ ਕਿਸੇ ਦੇ ਕੁਐਸਚਨ ਹੈ ਤੁਸੀਂ ਕੁਐਸਚਨ ਭੇਜੋਗੇ, ਫਿਰ ਅਸੀਂ ਸਾਰੀਆਂ ਚੀਜ਼ਾਂ ਦੇ ਜਵਾਬ ਦਿਆਂਗੇ। ਧੰਨਵਾਦ।